सत श्री अकाल जी, तुसी वेख रहे हो जस पंजाबी। थर्सडे आ चुके हैं और ओमनी रियलिटी ओमनी मॉर्गेज इस बुलेटिन दे विच वी ऑलवेज गिव यू अपडेट्स व्हाट्स हैपनिंग इन रियल एस्टेट बिजनेस एंड व्हेन इट कम्स टू मॉर्गेज की कुछ सरगर्मियां चल रही हैं। सीधा लैके चलते हैं तुहानू पंजाब एवेन्यू जिथे साडे नाल मौजूद हैं हरमन सिंह जी, और उन्हां नाल गल करदे हां और पुछदे हां की कुछ नवीं खबरां निकल के रियल एस्टेट जगत दे विच सामने आ रही हैं। जेकर तुसी अपना घर हजे तक नहीं बाय किया या अपना प्री अपरूवल नहीं कराया तो यह शो तुहाडे लई बहुत इंपॉर्टेंट है। तुसी इस शो के दौरान कई सारिया गल्लां नूं समझ सकते हो और अपना लोन अप्रूव करा सकते हो। लैट्स गो टू पंजाब एवेन्यू एंड वी हैव हरमन सिंह जी विद अस। हरमन जी, सत श्री अकाल जी, आई नो होप एवरीथिंग इज फाइन विद यू। सर मेरी सत श्री अकाल जी, व्यूअर्स जी। हरमन सिंह जी, की चल रहा है, की मार्केट दी हवावां हन? देखो मार्केट ते जी बड़ी गर्म है, जिवें असीं एवरी वीक प्रोग्राम लैके आंदे आ कि गेटिंग हॉटर एंड हॉटर। तो हुण जिहड़ी गवर्नमेंट ने अनाउंस किया है कि फस्ट टाइम होम बायर नूं ग्रांट $25,000 की डाउन पेमेंट वाला ग्रांट, ओहदे नाल की होएगा कि ओहदे नाल होर काफी बायर क्रिएट होणगे। राइट, दे आर के मार्केट इज गोना गेट वेरी बिजी, मोर बायर इज मोर हायर प्राइसिस, पर परपस ही होएगा अगे शॉर्टेज घरां दी। हुण अगर यह ग्रांट आएगी इहदे नाल काफी सानूं कॉलां ऑलरेडी सुन के लोगों की आने शुरू हो गई ने। अजे ग्रांट शुरू नहीं हुई है, अजे गवर्नमेंट स्टिल डिबेटिंग कर रही है, बट सानूं ऑलरेडी कॉल्स आने शुरू हो गई ने। सो इट्स अ वेरी गुड थिंग फॉर फर्स्ट टाइम होम बायर, जिन्हों को घट पैसे ने उन्होंने वास्ते हेल्प मिल जाएगी डाउन पेमेंट के क्लोजिंग कॉस्ट वास्त। तो उस करके लुक्स लाइक समर इज गोइंग बी वेरी बिजी मार्केट, हाउसिंग मार्केट इन। हरमन सिंह जी, अक्सर होता है कि जेडे स्कूल खुलते हैं या फिर स्कूल खुलन तो पहला हमेशा पेरेंट्स स्कूल डिस्ट्रिक्ट वधिया तरीके नाल वेखदे हन और उत्थे मूव होना चाहुंदे हन। सो की एडवाइस देना चाहोगे पेरेंट्स नूं? देखो जदों भी तुसीं घर लैणा है, तुसीं अगर मूव कर रहे हो, न्यूयॉर्क सिटी स्कूल सिस्टम जिहड़ा वे 5 boroughs इक बड़ा वड्डा स्कूल डिस्ट्रिक्ट हैगा वे, इहदे सारिआं दी स्कूलिंग जिहड़ी है ऑलमोस्ट सेम हुंदी है। तुसीं भावें इक टाउन च मूव कर जाओ या दूजे टाउन च चले जाओ, विद इन द लिमिट स्कूल सिस्टम इज सेम। जदों तुसीं स्कूल सिस्टम चों बाहर मूव हो रहे हो, लॉन्ग एलन मूव हो रहे हो, अपस्टेट मूव हो रहे हो, स्कूल डिस्ट्रिक्ट मैटर करता वे कि तुसीं तुहाडे बच्चे जिहड़े जा रहे ने उत्थे सराउंडिंग की है, स्कूल कहिड़े जा रहे हो। अगर तुसीं इक वारी मूव कर ही रहे हो, सो इट इज गुड आइडिया टू फाइंड ए गुड स्कूल डिस्ट्रिक्ट। स्कूल डिस्ट्रिक्ट तुसीं ऑनलाइन जाके चैक कर सकते हो, स्कूल डिस्ट्रिक्ट जिहड़ा बड़ा ईजी है, तुसीं चैक करो भी किहड़ा स्कूल डिस्ट्रिक्ट सानूं तुहाडे उस एरिया च पैंदा, उहदी रेटिंग की है। इट्स वेरी इंपॉर्टेंट, ते उहदे वास्ते अगर तुहानूं हैल्प चाहीदी सानूं कॉल कर सकते हो। मगर असीं इनकरेज करते हैं कि स्कूल की रेटिंग चैक करके, क्योंकि अल्टीमेटली तुसीं जो कर रहे हो लाइफ विच वो बच्चों की एजुकेशन वास्ते कर रहे हो, सो एजुकेशन मैटर्स। उत्थे स्कूल की रेटिंग चैक करो, सानूं कॉल करो। सम स्कूल रेटिंग से जिते रेटिंग अच्छी होणगियां, घर थोड़े महंगे होंदे ने, मगर वो महंगे घर जिहड़े लॉन्ग टर्म दे विच तुहाडे बच्चे की एजुकेशन जो मिलती है, इट्स कंपनसेट्स। सो वेरी इंपॉर्टेंट, कॉल अस और मोर इन्फॉर्मेशन फॉर द स्कूल डिस्ट्रिक्ट और गो ऑनलाइन एंड लुक फॉर इन्फॉर्मेशन। हरमन सिंह जी, डू यू ऑल्सो डील इन न्यू कंस्ट्रक्शन हाउसेज? इफ समवन वांट्स टू बाय अ न्यू हाउस एंड यू कैन ऑल्सो हेल्प देम फॉर देयर लोन एज वेल एज, इज देयर एनी होम अवेलेबल इन लॉन्ग आइलैंड? हाँ जी, असीं न्यू कंस्ट्रक्शन बड़ी करते हैं जी, वी डील विद लॉट ऑफ न्यू कंस्ट्रक्शन, असीं लोन भी करते हैं। इनफैक्ट साढ़े को असी घर दवाने वे गए, सानू कॉलों भी आदि है न्यू कंस्ट्रक्शन वास्ते, क्योंकि कभी भी कोई घर लैन जाते हैं, कई फैमिली असं वेखिया ने कि घर वेखण गए, सानू पुराना घर मिल गया ऑलमोस्ट $8,00,000 का घर मिले, तो न्यू कंस्ट्रक्शन मिल जाती है साढ़े नौ लाख की या मिलियन की। सो डिफरेंस 150,000 to 200,000, इट मेक्स नॉट ए बिग डिफरेंस, बट इट्स उहदा की होंदा कि घर का पूरा थोड़ा परसैप्शन चेंज हो जाए कि जिते घर तुसीं लै रहे हो 2,000 square feet का, तो तुहानू मिल रहा है 2,600-2,800 square feet का घर। एंड न्यू कंस्ट्रक्शन बिगर बैटर ले आउट, ओपन ले आउट, सो यस वी डील विद ओपन न्यू कंस्ट्रक्शन के। अगर किसी न्यू कंस्ट्रक्शन की लड़ हैगी, कैन कॉल अस एंड माई ऑफिस विल वेरी विल बी वेरी हेल्पफुल टू फाइंड योर कंस्ट्रक्शन हाउस। एक खबर होर सुनने मिल रही कि जेडे फर्स्ट टाइम होम बायर ने गवर्नमेंट उन्होंने $25,000 ग्रांट दे रही है, खबर सच्ची है कि अफवाह? देखो यह खबर बाइडन गवर्नमेंट ने अनाउंस की है, जो गवर्नमेंट कुछ अनाउंस करती है इट मीनस उन्होंने इंटेंशन है ने कि ग्रांट देन की। जिमें असं पहले क्या शुरू बिगनिंग ऑफ द प्रोग्राम कि ग्रांट जड़िया ग्रांट अवेलेबल होंगे ने, मगर कई ग्रांट जुड़िया ने बड़िया रिस्ट्रिक्टेड होंगे ने, वो ईजली नहीं मिलती है। यह गवर्नमेंट है, गवर्नमेंट ग्रांट है, यह भी पेपर वर्क बहुत होएगा इनॉर्मस, मगर एवं अगर अनाउंस करे हूँ 25,000 नहीं होएगा तो 15,000 होएगा जो भी अनाउंस करे। ऑलरेडी गवर्नमेंट ने पेंडेमिक के अंडर काफ़ी लोगों को पैसा दिता है, अनइंप्लॉयमेंट दी है, दे हैल्प लॉट ऑफ बिजनेस ऑलसो, सो दिस इज वन मोर वे गवर्नमेंट इज इनकरेजिंग फर्स्ट टाइम होम बायर को कि अपना कर लो, क्योंकि पब्लिक सेंटीमेंट है कि दे वांट टू मूव फ्रॉम द डेंसिटी एरिया टू ओपन एरियाज, सो ओपन एरिया मूव करना चाहते हैं मगर पैसे नहीं ने,
ਉਸ ਕਰਕੇ ਗ੍ਰਾਂਟ ਗਵਰਨਮੈਂਟ ਦੇ ਰਹੀ ਹੈ ਕਿ ਦੈਨ ਦੇ ਸ਼ੁੱਡ ਇਫ ਦੇ ਵਾਂਟ ਟੂ ਮੂਵ ਦੇ ਸ਼ੁੱਡ ਮੂਵ ਤੇ ਗ੍ਰਾਂਟ ਅਲਟੀਮੇਟਲੀ ਅਪਰੂਵ ਹੋਏਗੀ ਬਟ ਅਮਾਊਂਟ ਨਹੀਂ ਪਤਾ ਕਿੰਨੀ ਹੋਏਗੀ ਬਟ ਲੈਟਸ ਵੇਟ ਐਂਡ ਕਿ ਟਾਈਮ ਵਿਲ ਟੈਲ ਕਿ ਕਿੰਨੀ ਕੁ ਅਮਾਊਂਟ ਅਪਰੂਵ ਕਰਦੇ ਨੇ ਬਿਲਕੁਲ ਨਾਲ ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਕਿ ਜਿਹੜੀ ਗ੍ਰਾਂਟ ਆ ਉਹ ਦੱਸਿਆ ਕਿ ਉਹਦੇ ਲਈ ਪੇਪਰ ਵਰਕ ਹੋਏਗਾ ਵਟ ਪੇਪਰ ਵਰਕ ਵੀ ਨੀਡ ਟੂ ਗੈਟ ਪ੍ਰੀ ਅਪਰੂਵਲ ਐਂਡ ਹਾਊ ਫਾਸਟ ਕੈਨ ਗੈਟ ਦੀ ਪ੍ਰੀ ਅਪਰੂਵਲ ਡੂ ਯੂ ਚਾਰਜ ਐਨੀਥਿੰਗ ਫੋਰ ਪ੍ਰੀ ਅਪਰੂਵਲ ਲੋਕਾਂ ਦੇ ਸਵਾਲ ਜਿਹੜੇ ਨੇ ਉਹ ਵੀ ਸਾਹਮਣੇ ਆ ਰਹੇ ਨੇ ਦੇਖੋ ਜੀ ਪ੍ਰੀ ਅਪਰੂਵਲ ਵਾਸਤੇ ਅਸੀਂ ਪਰਮਿਸ਼ਨ ਬੋਲਦੇ ਹਾਂ ਕਿ ਦੇਰ ਇਜ਼ ਨੋ ਆਬਲੀਗੇਸ਼ਨ ਦੇਰ ਇਜ਼ ਨੋ ਚਾਰਜ ਡਾਕੂਮੈਂਟੇਸ਼ਨ ਸਾਨੂੰ ਕੀ ਚਾਹੀਦੀ ਹੁੰਦੀ ਹੈ ਕਿ ਅਗਰ ਡਿਪੈਂਡ ਕਰਦਾ ਕਿਹੜੇ ਪ੍ਰੋਗਰਾਮ ਤੁਸੀਂ ਜਾ ਰਹੇ ਹੋ ਅਗਰ ਤੁਸੀਂ ਇਨਕਮ ਚੈੱਕ ਪ੍ਰੋਗਰਾਮ ਜਾ ਰਹੇ ਹੋ ਤਾਂ ਸਾਨੂੰ ਲਾਸਟ 2 ਇਅਰਸ ਦੀ ਟੈਕਸ 2 ਇਅਰਸ ਦੇ W2 ਔਰ 4 ਰੀਸੈਂਟ ਪੇਸਪ ਤਾਂ ਤੁਹਾਡੀਆਂ ਚਾਹੀਦੀਆਂ ਹੁੰਦੀਆਂ ਨੇ ਵਿਦ ਫੋਟੋ ਆਈਡੀ ਉਹ ਤੁਸੀਂ ਸਾਨੂੰ ਡਾਕੂਮੈਂਟ ਭੇਜੋਗੇ ਅਸੀਂ ਤੁਹਾਨੂੰ ਇੱਕ ਕ੍ਰੈਡਿਟ ਆਥੋਰਾਈਜੇਸ਼ਨ ਦਾ ਫਾਰਮ ਭੇਜਾਂਗੇ ਉਹਦੇ ਨਾਲ ਅਸੀਂ ਤੁਹਾਡਾ ਕ੍ਰੈਡਿਟ ਚੈੱਕ ਕਰਕੇ ਤੁਹਾਨੂੰ ਅਸੀਂ ਪ੍ਰੀ ਅਪਰੂਵਲ ਲੈ ਕੇ ਦੇਵਾਂਗੇ ਕਿ ਪਤਾ ਲੱਗੇ ਤੁਹਾਨੂੰ ਕਿੰਨਾ ਲੋਨ ਅਪਰੂਵ ਹੋ ਰਿਹਾ ਉਹਦੀ ਬੇਸ ਵੀ ਘਰ ਵੇਖਣ ਜਾਓ ਅਸੀਂ ਕੁਝ ਚਾਰਜ ਨਹੀਂ ਕਰਦੇ ਇਸ ਅ ਫ੍ਰੀ ਸਰਵਿਸ ਇਨਫੈਕਟ ਅਗਰ ਤੁਹਾਨੂੰ ਪ੍ਰੀ ਅਪਰੂਵਲ ਨਹੀਂ ਮਿਲ ਰਹੀ ਹੈ ਕਿ ਤੁਹਾਨੂੰ ਤੁਹਾਡਾ ਬਜਟ ਟਾਈਟ ਹੋ ਰਿਹਾ ਜਾਂ ਇਨਕਮ ਘੱਟ ਪੈ ਰਹੀ ਹੈ ਅਸੀਂ ਤੁਹਾਨੂੰ ਗਾਈਡ ਕਰ ਦਾਂਗੇ ਗਾਈਡ ਯੂ ਥਰੂ ਹਾਊ ਟੂ ਗੈਟ ਪ੍ਰੀ ਅਪਰੂਵ ਤੇ ਉਹਦੇ ਵਾਸਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਬਟ ਡਾਕੂਮੈਂਟੇਸ਼ਨ ਵੈਰੀ ਸਟੈਂਡਰਡ ਡਾਕੂਮੈਂਟੇਸ਼ਨ ਹੈ ਸਾਨੂੰ 2 ਸਾਲ ਦੀ ਅਗਰ ਕੋਈ ਸੈਲਫ ਇੰਪਲੋਇਡ ਹੈ ਸਾਨੂੰ ਬਿਜ਼ਨਸ ਟੈਕਸ ਰਿਟਰਨ ਚਾਹੀਦੀ ਹੁੰਦੀ ਹੈ 2 ਸਾਲ ਦੀਆਂ ਤੇ ਅਗਰ ਕੋਈ ਜੌਬ ਹੈ ਤਾਂ ਸਾਨੂੰ ਵੀ ਨੀਡ ਟੂ 2 ਇਅਰਸ ਦੇਰ ਪੇ ਦੇਰ W2s ਟੈਕਸ ਰਿਟਰਨਸ ਐਂਡ 4 ਪੇ ਸਟੇਟਸ ਜੀ ਹਰਮਨ ਸਿੰਘ ਜੀ ਕਈ ਹੋਰ ਵੀ ਸਵਾਲ ਆਏ ਹੋਏ ਹਨ ਆਈ ਵਾਸ ਵਰਕਿੰਗ ਵਿਦ ਦ ਕੰਪਨੀ ਔਨ 1099 ਇਨ 2019 ਐਂਡ ਨਾਓ ਵਰਕਿੰਗ ਔਨ W2 ਡੋਨਟ ਹੈਵ 2 ਇਅਰਸ W2 ਇਨਕਮ ਕੈਨ ਆਈ ਗੈਟ ਦ ਮੋਰਗੇਜ ਹਾਂਜੀ ਤੁਸੀਂ ਯੂ ਕੈਨ ਗੈਟ ਅ ਲੋਨ ਅਗਰ ਤੁਸੀਂ ਸੇਮ ਕੰਪਨੀ ਜੌਬ ਕਰ ਰਹੇ ਸੀ 1099 ਦੇ ਉੱਤੇ ਦੈਟ ਵਾਸ ਅ ਜੌਬ ਮਤਲਬ ਕਮਿਸ਼ਨ ਬੇਸ ਹੁੰਦੀ ਹੈ ਜਾਂ ਪਰਫਾਰਮੈਂਸ ਬੇਸ ਹੁੰਦੀ ਹੈ ਸਮ ਟਾਈਮ ਅਸੀਂ ਦੇਖਿਆ ਆਪਣੇ ਐਕਸਪੀਰੀਅੰਸ ਦੇ ਵਾਈਜ਼ ਕਿ ਵੀ ਉਹ ਕਈ ਵਾਰ ਇੰਪਲੋਈ ਨੂੰ ਸੂਟ ਨਹੀਂ ਕਰਦੀ ਕਿਉਂਕਿ ਉਹ ਫਲਕਚੁਏਟ ਕਰਦੀ ਹੈ ਕਦੀ ਵਾਰ ਕਮਿਸ਼ਨ ਮਿਲ ਗਈ ਕਦੀ ਵਾਰ ਨਹੀਂ ਮਿਲੀ ਕਦੀ ਵਾਰ ਕੰਮ ਜ਼ਿਆਦਾ ਹੋ ਗਿਆ ਘੱਟ ਹੋ ਗਿਆ ਸੋ ਸਮ ਟਾਈਮ ਇੰਪਲੋਈ ਜਾ ਕੇ ਆਪਣੇ ਬੋਸ ਨੂੰ ਕਹਿੰਦੇ ਨੇ ਵੀ ਵੀ ਆਰ ਨਾਟ ਹੈਪੀ ਕਿ ਸਾਡਾ ਖਰਚਾ ਨਹੀਂ ਚੱਲਦਾ ਸਾਨੂੰ ਇਨਕਮ ਕੰਸਿਸਟੈਂਟ ਨਹੀਂ ਹੈ ਤੇ ਬੋਸ ਨੇ ਕਿਹਾ ਠੀਕ ਹੈ ਮੈਂ ਤੁਹਾਨੂੰ ਜੌਬ ਦੇ ਦੇਣਾ ਇਹ ਤੇਰੀ ਜੌਬ ਹੈ ਇੰਨੀ ਤੁਹਾਨੂੰ ਸੈਲਰੀ ਮਿਲੇਗੀ ਸੋ ਉਹਦਾ ਕੇਸ ਅਗਰ ਤੁਸੀਂ ਆਪਣੀ ਸੇਮ ਕੰਪਨੀ ਜਾਂ ਡਿਫਰੈਂਟ ਕੰਪਨੀ ਵਿੱਚ ਵੀ 1099 ਤੋਂ W2 ਕਨਵਰਟ ਕਰ ਲਿਆ ਰਾਈਟ ਤੁਸੀਂ ਬੇਸ ਤੇ ਲੋਨ ਲੈ ਸਕਦੇ ਹੋ ਅਗਰ ਤੁਸੀਂ W2 ਤੇ ਸੀਗੇ ਔਰ 1099 ਹੋ ਗਏ ਦੈਟ ਇਜ਼ ਅ ਪ੍ਰੋਬਲਮ ਉਹਦੇ ਵਾਸਤੇ ਤੁਹਾਨੂੰ ਸਾਨੂੰ ਕਾਲ ਕਰਨੀ ਪਏਗੀ ਠੀਕ ਹੈ 5164417000 ਨੰਬਰ ਹੈ 7184417000 ਨੰਬਰ ਹੈ ਓਮਨੀ ਮੋਰਗੇਜ ਪੰਜਾਬ ਐਵਨਿਊ ਜਾ ਕੇ ਤੁਸੀਂ ਹਰਮਨ ਜੀ ਨਾਲ ਫ੍ਰੀ ਪਰਸਨਲ ਕੰਸਲਟੇਸ਼ਨ ਜਿਹੜੀ ਹੈ ਕਰ ਸਕਦੇ ਹੋ ਜੇਕਰ ਤੁਸੀਂ ਹਜੇ ਤੱਕ ਆਪਣਾ ਮਨ ਨਹੀਂ ਬਣਾਇਆ ਤੇ ਮਨ ਬਣਾਓ ਹਰਮਨ ਸਿੰਘ ਜੀ ਕੋਲ ਚਲੇ ਜਾਓ ਔਰ ਆਪਣਾ ਘਰ ਹੁਣੇ ਹੀ ਅਪਰੂਵ ਕਰਾਓ ਔਰ ਘਰ ਦੀ ਚਾਬੀ ਜਿਹੜੀ ਹੈ ਇਹਨਾਂ ਦੇ ਦਫ਼ਤਰ ਤੋਂ ਲੈ ਕੇ ਜਾਓ ਔਰ ਆਪਣੇ ਆਪ ਨੂੰ ਵੀ ਜਿਹੜਾ ਹੈਗਾ ਉਹ ਖੁਸ਼ ਕਰੋ ਔਰ ਜਿਹੜਾ ਤੁਹਾਡੇ ਘਰ ਦੇ ਨੇ ਉਹਨਾਂ ਨੂੰ ਵੀ ਖੁਸ਼ ਕਰੋ ਇਹ ਖੁਸ਼ੀਆਂ ਜਿਹੜੀ ਹੈ ਹਰਮਨ ਸਿੰਘ ਜੀ ਵੰਡਦੇ ਹਨ ਹੈਪੀ ਕਲਾਇੰਟਸ ਜਿਹੜੇ ਨੇ ਉਹ ਕੀ ਕੁਝ ਕਹਿਣਾ ਚਾਹੁੰਦੇ ਹਨ ਉਹਨਾਂ ਦੀ ਵੀ ਅਸੀਂ ਵੀਡੀਓ ਦੇਖਾਂਗੇ ਹੈਪੀ ਕਲਾਇੰਟਸ ਬਾਰੇ ਵੀ ਜਾਣਨਾ ਚਾਹਾਂਗੇ ਹਰਮਨ ਸਿੰਘ ਜੀ ਅਕਸਰ ਜਿਹੜੇ ਤੁਹਾਡੇ ਕਲਾਇੰਟਸ ਨੇ ਉਹ ਕੀ ਡਿਮਾਂਡ ਕਰਦੇ ਨੇ ਔਰ ਫਿਰ ਉਹ ਹੈਪੀ ਹੋ ਕੇ ਜਾਂਦੇ ਨੇ ਤੁਹਾਡੀ ਸਰਵਿਸਿਸ ਤੋਂ ਦੇਖੋ ਜੀ ਕਲਾਇੰਟ ਦਾ ਅਲਟੀਮੇਟਲੀ ਫੋਕਸ ਹੁੰਦਾ ਕਿ ਉਹਨਾਂ ਨੂੰ ਘਰ ਮਿਲ ਜਾਵੇ ਅੱਛੇ ਇੰਟਰਸਟ ਰੇਟ ਮਿਲ ਜਾਵੇ ਔਰ ਪ੍ਰੋਪਰ ਸਰਵਿਸ ਮਿਲ ਜਾਵੇ ਔਰ ਗੁੱਡ ਐਜੂਕੇਸ਼ਨ ਮਿਲੇ ਜੀ ਕਿਉਂਕਿ ਹੁਣ ਕਈ ਵਾਰ ਸਾਡੇ ਕੋਲ ਕਲਾਇੰਟ ਆਉਂਦੇ ਨੇ ਕਦੀ ਲਾਈਫ ਵਿੱਚ ਉਹਨਾਂ ਨੇ ਘਰ ਨਹੀਂ ਬਾਈ ਕੀਤਾ ਐਂਡ ਦੇ ਬਿਕਮ ਵੈਰੀ ਨਰਵਸ ਕਿ ਵੀ ਅਸੀਂ ਕੀ ਹੋਏਗਾ ਤੇ ਸਾਡਾ ਕੋਲ ਹੁੰਦਾ ਅਲਟੀਮੇਟਲੀ ਟੂ ਮੇਕ ਸ਼ੋਰ ਦ ਪ੍ਰੋਸੈਸ ਇਜ਼ ਵੈਰੀ ਐਜੂਕੇਟਿਡ ਪ੍ਰੋਸੈਸ ਔਰ ਟ੍ਰਾਈ ਟੂ ਮੇਕ ਇਟ ਈਜ਼ੀ ਪ੍ਰੋਸੈਸ ਈਜ਼ੀ ਨਹੀਂ ਹੁੰਦਾ ਕਿਉਂਕਿ ਇਹਨੇ ਕਿਸੇ ਕੋਲ ਬੈਂਕ ਕੋਲ ਜਾ ਕੇ ਲੋਨ ਲੈਣਾ 4-5 ਲੱਖ ਦਾ ਮਿਲੀਅਨ ਡਾਲਰ ਦਾ ਇਟਸ ਨਾਟ ਈਜ਼ੀ ਬਟ ਵੀ ਅਸੀਂ ਆਪਣੇ ਐਕਸਪੀਰੀਅੰਸ ਦੇ ਨਾਲ ਸਾਨੂੰ ਪਤਾ ਕਿ ਸਾਡਾ ਮਾਈਂਡਸੈਟ ਕਲਾਇੰਟ ਦਾ ਕੀ ਹੈਗਾ ਵੇ ਉਸ ਕਲਾਇੰਟਸ ਤੋਂ ਅਸੀਂ ਅੰਡਰਸਟੈਂਡ ਕਰਕੇ ਵੀ ਟ੍ਰਾਈ ਟੂ ਮੇਕ ਇਟ ਪ੍ਰੋਸੈਸ ਐਸ ਸਿੰਪਲ ਐਸ ਪੋਸੀਬਲ ਵੀ ਸਾਡਾ ਕਮਿਊਨੀਕੇਸ਼ਨ ਬਹੁਤ ਜ਼ਿਆਦਾ ਹੁੰਦਾ ਵੇ ਕਲਾਇੰਟ ਨਾਲ ਕਲਾਇੰਟ ਆਉਂਦੇ ਨੇ ਅਸੀਂ ਉਹਨਾਂ ਦੱਸਦੇ ਹਾਂ ਵੀ ਤੁਹਾਡੇ ਕੇਸ 'ਚ ਪ੍ਰੋਬਲਮ ਹੈ ਐਵੇਂ ਠੀਕ ਹੋਏਗਾ ਐਂਡ ਇੱਕ ਵਾਰੀ ਨਹੀਂ 2-2-3-3 ਵਾਰੀ ਦੱਸਦੇ ਹਾਂ ਸੇਮ ਪ੍ਰੋਬਲਮ ਨੂੰ ਕਈ ਵਾਰ ਕਲਾਇੰਟ ਮਿਸ ਕਰ ਜਾਂਦਾ ਤੇ ਉਸ ਕਰਕੇ ਤੁਸੀਂ ਸਾਨੂੰ ਤੁਸੀਂ ਸਾਡੇ ਕੋਲ ਆਓਗੇ ਵੀ ਵਿਲ ਮੇਕ ਸ਼ੋਰ ਕਿ ਤੁਹਾਡਾ ਪ੍ਰੋਸੈਸ ਈਜ਼ੀ ਹੈ ਤੁਹਾਨੂੰ ਸਮਝ ਆਇਆ ਹੈ ਤੁਸੀਂ ਕਰ ਲੈ ਰਹੇ ਹੋ ਨਰਵਸ ਨਾ ਹੋਣਾ ਬਿਕਾਜ਼ ਵੀ ਹੈਵ ਆਲਮੋਸਟ 35 ਸਾਲ ਦਾ ਐਕਸਪੀਰੀਅੰਸ ਹੈ 25 ਸਾਲ ਦਾ ਮੋਰਗੇਜ ਐਕਸਪੀਰੀਅੰਸ ਹੈਗਾ ਵੇ ਐਂਡ ਰੀਅਲ ਇਸਟੇਟ ਐਕਸਪੀਰੀਅੰਸ 35 ਈਅਰਸ ਤੇ ਉਸ ਕਰਕੇ ਸਾਨੂੰ ਆਪਣੇ ਕਲਾਇੰਟਲ ਦੀ ਸਾਨੂੰ ਆਈਡੀਆ ਹੁੰਦਾ ਕਮਿਊਨਿਟੀ ਦੇ ਵਿੱਚ ਹਰ ਕੀ ਬੇਸਿਕ ਪ੍ਰੋਬਲਮ ਕੀ ਹੈਗੀਆਂ ਨੇ ਸੋ ਲੈਕ ਲੈਟਸ ਸੇ ਕਿਸੇ ਦਾ ਪੋਲੀਟੀਕਲ ਅਸਾਈਲਮ ਕੇਸ ਹੈਗਾ ਵੇ ਕਿਸੇ ਦਾ ਗ੍ਰੀਨ ਕਾਰਡ ਨਹੀਂ ਆਇਆ ਆ ਰਿਹਾ ਜੇ ਅਪਰੂਵਲ ਆ ਗਈ ਹੈ ਸੋ ਆਲ ਦੋਸ ਪ੍ਰੋਬਲਮ ਜਿਹੜੀਆਂ ਨੇ ਨਰਵਸਨੈਸ ਹੁੰਦੀਆਂ ਨੇ ਉਹ ਲੈਟਰ ਨਹੀਂ ਆਇਆ ਗ੍ਰੀਨ ਕਾਰਡ ਨਹੀਂ ਆਇਆ ਮੇਰਾ ਲੋਨ ਹੋਏਗਾ ਨਹੀਂ ਹੋਏਗਾ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਰਸਤਾ ਲੱਭ ਕੇ ਆਲਮੋਸਟ ਜਦੋਂ ਲੋਨ ਅਸੀਂ ਸ਼ੁਰੂ ਕਰਦੇ ਹਾਂ ਅਸੀਂ ਸ਼ੁਰੂ ਕਰਨ ਤੋਂ ਬਾਅਦ ਮੋਸਟ ਲਾਈਕਲੀ 99% ਲੋਨ ਜਿਹੜੇ ਸਾਡੇ ਕਲੋਜ਼ ਹੁੰਦੇ ਵੈਰੀ ਰੇਅਰਲੀ ਸਾਡਾ ਲੋਨ ਲੂਜ਼ ਹੁੰਦਾ ਹੈ ਅਗਰ ਅਸੀਂ ਨਹੀਂ ਸ਼ੁਰੂ ਕੀਤਾ ਡਿਫਰੈਂਟ ਗੱਲ ਹੈ ਅਗਰ ਸ਼ੁਰੂ ਕਰਤਾ ਦੈਟ ਲੋਨ ਵਿਲ ਕਲੋਜ਼ ਅਰ ਕਲੋਜ਼ਿੰਗ ਹੋਏਗੀ ਬੜੇ ਸਮੂਥ ਪ੍ਰੋਸੈਸ ਨਾਲ ਐਂਡ ਬਾਅਦ ਚ ਸਾਨੂੰ ਟੈਸਟੀਮੋਨੀਅਲ ਮਿਲਦੀਆਂ ਨੇ ਕਲਾਇੰਟਸ ਹੈਪੀ ਹੁੰਦੇ ਨੇ ਮਿਠਾਈ ਦੇ ਡੱਬੇ ਵੀ ਲੈ ਕੇ ਆਉਂਦੇ ਨੇ ਯੂ ਨੋ ਇਟਸ ਅ ਹੈਪੀ ਮੂਮੈਂਟਸ ਹੁੰਦੀਆਂ ਨੇ ਫਾਰ ਆਲ ਆਫ ਅਸ
ਅਤੇ ਮਿਠਾਈ ਦਾ ਡੱਬਾ ਜਿਹੜਾ ਹੈਗਾ ਪੰਜਾਬ ਐਵਨਿਊ ਤੋਂ ਤੁਸੀਂ ਵੀ ਲੈ ਸਕਦੇ ਹੋ ਜਾ ਕੇ ਹਰਮਨ ਸਿੰਘ ਜੀ ਦੇ ਕੋਲੋਂ, ਔਰ ਆਪਣੇ ਘਰ ਦੀਆਂ ਚਾਬੀ ਵੀ ਲੈ ਸਕਦੇ ਹੋ। ਔਰ ਜੇਕਰ ਤੁਹਾਡਾ ਲੋਨ ਹਜੇ ਤੱਕ ਅਪਰੂਵ ਨਹੀਂ ਹੋਇਆ, ਕਿਸੇ ਹੋਰ ਕੰਪਨੀ ਨਾਲ ਤੁਸੀਂ ਲੱਗੇ ਹੋਏ ਸੀਗੇ ਔਰ ਤੁਸੀਂ ਆਪਣਾ ਲੋਨ ਨਹੀਂ ਕਰਵਾਇਆ, ਤਾਂ 516-441-7000 'ਤੇ ਕਾਲ ਕਰਕੇ ਤੁਸੀਂ ਜਿਹੜਾ ਹੈਗਾ ਇਹਨਾਂ ਨੂੰ ਦੱਸ ਸਕਦੇ ਹੋ। ਇਹਨਾਂ ਦੇ ਜਿਹੜੇ ਕਲਾਇੰਟਸ ਨੇ ਉਹ ਕੀ ਕੁਝ ਕਹਿਣਾ ਚਾਹੁੰਦੇ ਹਨ ਉਹਨਾਂ ਨੂੰ ਵੀ ਸੁਣਾਂਗੇ। ਫਿਲਹਾਲ ਇੱਕ ਬ੍ਰੇਕ ਲਈ ਇੱਥੇ ਰੁਕ ਰਹੇ ਹਾਂ, ਬ੍ਰੇਕ ਤੋਂ ਬਾਅਦ ਹੈਪੀ ਕਲਾਇੰਟਸ ਨੂੰ ਵੀ ਜਾਣਾਂਗੇ ਔਰ ਲਵਾਂਗੇ ਕਈ ਹੋਰ ਸਵਾਲ ਇਸ ਬ੍ਰੇਕ ਤੋਂ ਉਸ ਪਾ। ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਲੈ ਕੇ ਚੱਲਦੇ ਹਾਂ ਸਿੱਧਾ ਪੰਜਾਬ ਐਵੇਨਿਊ ਜਿੱਥੇ ਸਾਡੇ ਨਾਲ ਮੌਜੂਦ ਹਨ ਹਰਮਨ ਸਿੰਘ ਜੀ। ਹੈਪੀ ਕਲਾਇੰਟਸ ਦੀ ਗੱਲ ਹੋ ਰਹੀ ਸੀਗੀ, ਹੈਪੀ ਕਲਾਇੰਟਸ ਵਿੱਚੋਂ ਇੱਕ ਇਹਨਾਂ ਦੇ ਕਲਾਇੰਟ ਹਨ, ਉਹਨਾਂ ਦੀ ਮੈਂ ਟੈਸਟੀਮੋਨੀਅਲ ਤੁਹਾਨੂੰ ਦਿਖਾਉਣਾ, ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦੇਵਾਂ। ਉਹਨਾਂ ਨੂੰ ਕਮਿਊਨਿਟੀ ਦੇ ਵਿੱਚ ਹਰ ਕੋਈ ਜਾਣਦਾ ਹੈਗਾ। ਜਦ ਗੱਲ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੀ ਆਉਂਦੀ ਹੈ, ਸਾਬਕਾ ਪ੍ਰਧਾਨ ਰਹਿ ਚੁੱਕੇ ਨੇ ਔਰ ਹਮੇਸ਼ਾ ਕਮਿਊਨਿਟੀ ਨੂੰ ਐਮਪਾਵਰ ਕਰਨ ਦੇ ਲਈ ਵੱਧ ਚੜ੍ਹ ਕੇ ਕੰਮ ਵੀ ਕਰਦੇ ਹਨ। ਔਰ ਉਹਨਾਂ ਨੇ ਸੇਵਾਵਾਂ ਲਿੱਤੀਆਂ ਓਮਨੀ ਮੋਰਗੇਜ ਤੋਂ, ਕੀ ਕੁਝ ਉਹਨਾਂ ਨੇ ਆਪਣਾ ਸੁਨੇਹਾ ਦਿੱਤਾ ਸਾਡੇ ਦਰਸ਼ਕਾਂ ਲਈ, ਆਓ ਸੁਣਦੇ ਹਾਂ ਰਘੁਬੀਰ ਸਿੰਘ ਸੁਭਾਨਪੁਰ ਹੋਰਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲੀ ਵਾਰ ਮੈਂ ਭਾਜੀ ਹਰਮਨ ਜੀ, ਜਿਹਨਾਂ ਦਾ ਓਮਨੀ ਮਾਰਗਿਸ ਬਿਜ਼ਨਸ ਹੈ ਰਿਚ ਪਟੇਲੀ ਏਰੀਏ ਦੇ ਵਿੱਚ, ਅਸੀਂ ਬਹੁਤ ਲੰਬੇ ਸਮੇਂ ਤੋਂ ਜਾਣਦੇ ਹਾਂ। ਅੱਜ ਪਹਿਲੀ ਵਾਰ ਇਹਨਾਂ ਦਾ ਹਿਕਸਵਿਲ ਦੇ ਦਫ਼ਤਰ ਆਉਣ ਨੂੰ ਮੌਕਾ ਮਿਲਿਆ, ਦੇਖ ਕੇ ਬਹੁਤ ਮਨ ਖੁਸ਼ ਹੋਇਆ। ਇਹਨਾਂ ਦਾ ਕਾਰੋਬਾਰ ਜਿੱਥੇ ਸਾਰੇ ਆਪਾਂ ਜਾਣਦੇ ਹਾਂ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਉਸ ਏਰੀਏ 'ਚ ਰਿਚ ਪਟੇਲ ਚੱਲ ਰਿਹਾ, ਅਤੇ ਹਿਕਸਵਿਲ ਵੀ ਦੇਖ ਕੇ ਬਹੁਤ ਖੁਸ਼ੀ ਹੋਈ ਕਿ ਇਸ ਏਰੀਏ ਦੇ ਵਿੱਚ ਵੀ ਇਹਨਾਂ ਦਾ ਪੂਰਾ ਨਾਂ ਹੈ ਅਤੇ ਬਹੁਤ ਹੀ ਸੁੰਦਰ ਦਫ਼ਤਰ ਹੈ। ਪੂਰੇ ਕਲਾਇੰਟ ਇਹਨਾਂ ਦੇ ਬਿਜੀ ਹਨ, ਇਹਨਾਂ ਦੇ ਦਫ਼ਤਰ ਦੇ ਵਿੱਚ ਸਾਰੇ ਆਪਣੇ ਆਪਣੇ ਕੰਮ 'ਚ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਹਨ। ਅਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਆਪਣਾ ਪੰਜਾਬੀ ਭਾਈਚਾਰੇ ਵਿੱਚ ਸਾਡਾ ਕੋਈ ਵੀਰ ਤਰੱਕੀ ਕਰਦਾ ਹੈ, ਅਤੇ ਉਸ 'ਤੇ ਸਾਨੂੰ ਬਹੁਤ ਆਸਾਂ ਹੁੰਦੀਆਂ ਹਨ। ਅਤੇ ਸਾਡੀ ਕਮਿਊਨਿਟੀ ਦੀ ਬਹੁਤ ਲੰਬੇ ਸਮੇਂ ਤੋਂ ਬਹੁਤ ਵਧੀਆ ਤਰੀਕੇ ਨਾਲ ਮਦਦ ਕਰ ਰਹੇ ਹਨ। ਸੋ ਮੈਂ ਬੇਨਤੀ ਕਰਦਾ ਹਾਂ ਸਾਰਿਆਂ ਨੂੰ, ਆਪਾਂ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਇਹਨਾਂ ਨੂੰ ਹੋਰ ਬਿਜ਼ਨਸ ਦੇਈਏ। ਅਤੇ ਇਹ ਜਿੱਥੇ ਘਰ ਲੈ ਕੇ ਦਿੰਦੇ ਹਨ ਉਸ ਦੇ ਨਾਲ ਮਾਰਗੇਜ ਵੀ ਜੋ ਹੈ ਬਹੁਤ ਸਸਤੇ ਰੇਟਾਂ 'ਤੇ ਕਰਕੇ ਦਿੰਦੇ ਹਨ, ਅਤੇ ਸਾਨੂੰ ਇਹਨਾਂ ਦਾ ਫਾਇਦਾ ਉਠਾਉਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਐਵੇਂ ਨਹੀਂ ਕਿਹਾ ਜਾਂਦਾ, ਹਰ ਕਿਸੇ ਦਾ ਮਨ ਜਿੱਤਣ ਵਾਲੇ ਹਰਮਨ ਸਿੰਘ ਪੰਜਾਬ ਐਵੇਨਿਊ ਰਿਚਮੰਡ ਹਿੱਲ ਦੇ ਵਿੱਚ ਮੌਜੂਦ ਹਨ। ਜੇਕਰ ਤੁਸੀਂ ਹਿਕਸਵਿਲ ਰਹਿੰਦੇ ਹੋ ਤਾਂ ਉੱਥੇ ਵੀ ਤੁਹਾਨੂੰ ਸੇਵਾਵਾਂ ਦਿੰਦੇ ਹਨ। ਦੋ ਇਹਨਾਂ ਦੇ ਆਫਿਸ ਹਨ, ਇੱਕ ਹਿਕਸਵਿਲ ਲੌਂਗ ਆਈਲੈਂਡ ਵਿਖੇ, ਦੂਜਾ ਕੁਈਨਸ ਰਿਚਮੰਡ ਹਿੱਲ ਪੰਜਾਬ ਐਵੇਨਿਊ ਵਿਖੇ। ਔਰ ਜੇਕਰ ਤੁਸੀਂ ਆਪਣੀ ਅਪਾਇੰਟਮੈਂਟ ਹਜੇ ਤੱਕ ਨਹੀਂ ਬਣਾਈ ਤਾਂ 516-441-7000 'ਤੇ ਕਾਲ ਕਰਕੇ ਹਰਮਨ ਸਿੰਘ ਹੋਰਾਂ ਨਾਲ ਰਾਬਤਾ ਕਾਇਮ ਕਰ ਸਕਦੇ ਹੋ ਔਰ ਆਪਣੀ ਅਪਾਇੰਟਮੈਂਟ ਹੁਣੇ ਬਣਾ ਸਕਦੇ ਹੋ। ਹਰਮਨ ਸਿੰਘ ਜੀ, ਕਿਸੇ ਨੇ FHA ਲੋਨ ਲੈਣਾ ਹੋਏ ਔਰ 3.5% ਡਾਊਨ ਪੇਮੈਂਟ ਦੇਣੀ ਹੋਏ, ਉਹ ਕਿਵੇਂ ਕੰਮ ਕਰਦਾ ਹੈ ਤੁਹਾਡਾ ਜਿਹੜਾ ਪ੍ਰੋਗਰਾਮ ਹੈ? ਦੇਖੋ, FHA ਪ੍ਰੋਗਰਾਮ ਜਿਹੜਾ ਹੁੰਦਾ ਵੇ ਗਵਰਨਮੈਂਟ ਪ੍ਰੋਗਰਾਮ ਹੈ ਜਿਹਦੇ ਵਿੱਚ ਡਾਊਨ ਪੇਮੈਂਟ ਬਹੁਤ ਘੱਟ ਰਿਕੁਆਇਰਡ ਹੁੰਦੀ ਹੈ। ਉਹਦੇ ਵਿੱਚ ਹੋਰ ਵੀ ਬੈਨੀਫਿਟ ਹੈ ਹੁੰਦੇ ਨੇ ਕਿ ਤੁਸੀਂ ਆਪਣਾ ਤੁਹਾਡਾ ਕ੍ਰੈਡਿਟ ਸਕੋਰ ਅਗਰ ਲੋ ਹੈਗਾ ਵੇ ਤਾਂ ਫਿਰ ਵੀ ਤੁਹਾਡਾ ਲੋਨ ਹੋ ਜਾਏਗਾ। ਅਗਰ ਤੁਹਾਡੇ ਜੋਬ ਸਟੇਬਿਲਿਟੀ ਨਹੀਂ ਸੀਗੀ, ਤੁਸੀਂ ਜੋਬ ਕੀਤੀ ਫਿਰ ਛੱਡਤੀ ਫਿਰ ਜੋਬ ਕੀਤੀ, ਉਹ ਵੀ ਐਕਸੈਪਟੇਬਲ ਕਰਦੇ ਨੇ ਕਿਉਂ ਉਹ ਇਟਸ ਅ ਵੈਰੀ ਫਲੈਕਸੀਬਲ ਪ੍ਰੋਗਰਾਮ। ਉਸ ਪ੍ਰੋਗਰਾਮ ਦੇ ਬੈਨੀਫਿਟ ਕਾਫੀ ਹੈਗੇ ਨੇ। ਇੱਕੋ ਉਹਦੇ ਡਰਾਬੈਕ ਹੁੰਦਾ ਕਿ ਉਹਦੀ ਜਿਹੜੀ PMI ਹੁੰਦੀ ਹੈ ਦੈਟਸ ਥੋੜ੍ਹੀ ਹਾਈ ਹੁੰਦੀ ਹੈ, ਮਗਰ ਅਗਰ ਤੁਸੀਂ ਉਹਦੇ ਪ੍ਰੋਜ਼ ਐਂਡ ਕੌਨਸ ਦੇਖੋ ਕਿ ਉਹਦੇ ਬੈਨੀਫਿਟ ਕੀ ਨੇ, 3.5% ਤੁਹਾਨੂੰ ਘਰ ਮਿਲਦਾ ਹੈ, ਅਪ ਟੂ ਆਲਮੋਸਟ $1 million ਦਾ ਲੋਨ ਵੀ ਮਿਲ ਜਾਂਦਾ ਹੈਗਾ। ਅਤੇ ਉਹਦੇ ਵਿੱਚ ਤੁਹਾਨੂੰ ਅਗਰ ਤੁਹਾਡਾ ਸਕੋਰ ਘੱਟ ਹੈ, 600 ਸਕੋਰ ਹੈ, 620 ਤਾਂ ਵੀ ਮਿਲ ਜਾਏਗਾ। ਜੋਬ ਸਟੇਬਿਲਿਟੀ ਨਹੀਂ ਹੈ ਤਾਂ ਵੀ ਮਿਲ ਜਾਏਗਾ। ਅਗਰ ਸਾਰੇ ਪੈਸੇ ਤੁਹਾਨੂੰ ਗਿਫਟ ਮਿਲ ਰਹੇ ਨੇ ਫੈਮਿਲੀ ਤਾਂ ਵੀ ਅਲਾਊਡ ਹੈ। ਅਤੇ ਇਟ ਇਜ਼ ਅ ਗੁੱਡ ਪ੍ਰੋਗਰਾਮ ਜਿਹੜਾ ਸਾਡੀ ਕਮਿਊਨਿਟੀ 'ਚ ਇੰਨਾ ਕੰਮ ਨਹੀਂ ਕਿ ਸਾਡੀ ਕਮਿਊਨਿਟੀ ਵਿੱਚ ਮੋਸਟ ਆਫ ਟਾਈਮ ਡਾਊਨ ਪੇਮੈਂਟ ਜ਼ਿਆਦਾ ਹੁੰਦੀਆਂ ਨੇ, ਬਟ ਅਗਰ ਕਿਸੇ ਕੋਲ ਪੈਸੇ ਨਹੀਂ ਨੇ, ਜਿਵੇਂ ਅਸੀਂ ਰੀਸੈਂਟਲੀ ਲੋਨ ਸ਼ੁਰੂ ਕੀਤਾ ਹੈ, ਸੋ ਉਹਨਾਂ ਨੇ ਆਲਮੋਸਟ 9 lakh ਤੱਕ ਕਰ ਲਿਆ ਅਤੇ ਡਾਊਨ ਪੇਮੈਂਟ 5% ਦੇ ਰਹੇ ਨੇ ਅਤੇ ਉਹ FHA ਅਸੀਂ ਕਰ ਰਹੇ ਹਾਂ। ਸੋ ਦੇ ਕੈਨ ਬਾਏ ਦਾ ਹਾਊਸ 9 lakh ਤੱਕ ਕਰ ਰਿਹਾ, ਆਲਮੋਸਟ $70,000 ਟੋਟਲ ਦੇ ਵਿੱਚ ਦੇ ਕੈਨ ਬਾਏ ਦਾ ਹਾਊਸ। ਸੋ ਇਹੋ ਜਿਹੀ ਚੀਜ਼ ਜਿਹੜੀ ਹੈ ਇਜ਼ ਨਾਟ ਈਜ਼ੀ ਟੂ ਵਰਕ, ਉਹਦੇ FHA 'ਚ ਹੋ ਜਾਂਦੀ ਹੈ, ਕਨਵੈਨਸ਼ਨਲ 'ਚ ਨਹੀਂ ਹੁੰਦੀ। ਸੋ ਫਰਦਰ ਜਾਣਕਾਰੀ ਲਈ ਸਾਨੂੰ ਕਾਲ ਕਰ ਸਕਦੇ ਹੋ, ਬਟ ਇਜ਼ ਅ ਗੁੱਡ ਪ੍ਰੋਗਰਾਮ ਅਗਰ ਤੁਹਾਡੇ ਕੋਲ ਪੈਸੇ ਘੱਟ ਹੈਗੇ। ਕਈ ਹੋਰ ਸਾਰੇ ਸਵਾਲ ਵੀ ਨੇ, ਆਰ ਅਪ੍ਰੀਜ਼ਲ ਵੈਲਿਊ ਕੇਮ ਇਜ਼ ਸ਼ਾਰਟ, ਪਲੀਜ਼ ਐਡਵਾਈਜ਼ ਵਟ ਵੀ ਕੈਨ ਡੂ। ਇਹ ਜੀ ਬੜੀ ਕਾਮਨ ਪ੍ਰੋਬਲਮ ਚੱਲ ਰਹੀ ਹੈ ਅੱਜ ਕੱਲ੍ਹ, ਅਪ੍ਰੇਜ਼ਲ ਸ਼ਾਰਟ ਆਉਂਦੀ ਹੈ। ਸਾਨੂੰ ਕੁਐਸਚਨ ਆਉਂਦੇ ਨੇ ਬੜੇ ਸਾਰੇ ਕਿ ਬਈ ਮਾਰਕੀਟ ਗਰਮ ਹੈ, ਘਰ ਵਿਕ ਰਹੇ ਨੇ, ਮਲਟੀਪਲ ਆਫਰਸ ਆ ਰਹੀਆਂ ਨੇ, ਅਤੇ ਪ੍ਰਾਈਜ਼ ਅਪ੍ਰੇਜ਼ਲ ਸ਼ਾਰਟ ਕਿਉਂ ਆ ਰਹੀ? ਉਹਦਾ ਇੱਕ ਜਿਹੜਾ ਮੇਜਰ ਰੀਜ਼ਨ ਜੋ ਹੈ ਅਪ੍ਰੇਜ਼ਲ ਸ਼ਾਰਟ ਹੋਣ ਦਾ ਕੀ ਹੋ ਰਿਹਾ ਕਿ ਮਾਰਕੀਟ ਇੰਨੀ ਸਪੀਡ ਨਾਲ ਉੱਪਰ ਜਾ ਰਹੀ ਹੈ, ਪ੍ਰਾਈਜ਼ ਵੱਧ ਰਹੇ ਨੇ, ਕਿ ਅਪ੍ਰੇਜ਼ਲ ਕੰਪਨੀਆਂ ਨੇ ਆਪਣਾ ਤੁਹਾਡਾ ਜੋ ਵੈਲਿਊਏਸ਼ਨ ਕਰਨੀ ਹੁੰਦੀ ਹੈ, ਉਹ ਜਿਹੜੇ ਘਰ ਕਲੋਜ਼ ਹੋਏ ਨੇ ਉਸ ਏਰੀਆ ਦੇ ਵਿੱਚ ਉਹਨਾਂ ਦੀ ਬੇਸ 'ਤੇ ਕਰਨੀ ਹੁੰਦੀ ਹੈ। ਉਸ ਏਰੀਆ ਵਿੱਚ ਜਿਹੜੇ 5-6 ਘਰ ਕਲੋਜ਼ ਹੋਏ ਸਿਮਿਲਰ ਸਾਈਜ਼ ਦੇ ਵਿੱਚ, ਸਕੁਆਇਰ ਫਿਟ ਦੇ ਵਿੱਚ, ਬੈਡਰੂਮ ਦੇ ਵਿੱਚ,
ਤੇ ਉਹ ਜਦੋਂ ਲਿਬੜ ਜਾਂਦੇ ਨੇ ਤਾਂ ਘਰ ਵੇਖਦੇ ਨੇ ਪਿਛਲੇ 3 ਮਹੀਨੇ ਪੁਰਾਣੇ ਘਰ ਉਹ ਘਰ ਵੇਖਿਆ ਸੀ ਜਿਵੇਂ 6 ਲੱਖ ਦਾ ਰਾਈਟ ਉਹੀ ਉਹ ਘਰ ਜਦੋਂ ਤੁਸੀਂ ਲੈਣ ਜਾ ਰਹੇ ਹੋ ਅੱਜ ਲੈ ਰਹੇ ਹੋ 6.5 ਲੱਖ ਦਾ ਤੇ ਉਹਨਾਂ ਨੂੰ ਡੇਟਾ ਨਹੀਂ ਮਿਲਦਾ ਉਹ ਫਿਰ ਕੀ ਕਰਦੇ ਨੇ ਉਹਨੂੰ 6 ਲੱਖ ਦੀ ਵੈਲਿਊ ਨੂੰ ਯੂਜ਼ ਕਰਦੇ ਨੇ ਕਿਉਂਕਿ ਕਲੋਜ਼ ਜਿਹੜੇ ਹੋ ਚੁੱਕੇ ਨੇ ਉਹੀ ਉਹ ਯੂਜ਼ ਕਰਨੇ ਪੈਂਦੇ ਨੇ ਵੈਲਿਊਏਸ਼ਨ ਵਾਸਤੇ ਤੇ ਇਸ ਕਰਕੇ ਸ਼ਾਰਟ ਆ ਰਹੀ ਹੈ ਅਪਰੇਜ਼ਲ ਹੋਰ ਕੋਈ ਰੀਜ਼ਨ ਨਹੀਂ ਹੈ ਨਹੀਂ ਕਿ ਘਰ ਦੀ ਵੈਲਿਊ ਸ਼ਾਰਟ ਹੈਗੀ ਠੀਕ ਹੈ ਪਰ ਉਹਦਾ ਅਲਟੀਮੇਟ ਸੋਲੂਸ਼ਨ ਕੀ ਹੈ ਸੋਲੂਸ਼ਨ ਉਹਦੇ 4 ਸੋਲੂਸ਼ਨ ਹੁੰਦੇ ਨੇ ਕਿ ਪਹਿਲਾ ਸੋਲੂਸ਼ਨ ਹੈ ਤੁਸੀਂ ਸੈਲਰ ਨਾਲ ਗੱਲ ਕਰੋ ਸੈਲਰ ਪ੍ਰਾਈਸ ਘਟਾਵੇ ਤੁਹਾਨੂੰ ਗੱਲ ਕਰੇ ਤੁਹਾਡੇ ਨਾਲ ਸੈਕੰਡ ਸੋਲੂਸ਼ਨ ਹੈ ਕਿ ਤੁਸੀਂ ਸੈਲਰ ਨਾਲ ਨੈਗੋਸ਼ੀਏਟ ਕਰ ਲਓ ਥੋੜਾ ਤਾਂ ਆਪਸ ਕਰ ਲਓ ਵੰਡ ਲਓ ਜੋ ਕਰ ਸਕਦੇ ਕਿਸੇ ਵੀ ਸਟੇਜ ਤੇ ਥਰਡ ਹੈਗਾ ਵੇ ਕਿ ਤੁਸੀਂ ਉਹਨੂੰ ਅਗਰ ਸੈਲਰ ਨਹੀਂ ਮੰਨਦਾ ਕਿਉਂਕਿ ਅੱਜ ਕੱਲ ਸੈਲਰ ਨਹੀਂ ਮੰਨ ਰਹੇ ਕਿਉਂਕਿ ਵੈਲ ਮਾਰਕੀਟ ਗਰਮ ਹੈ ਪ੍ਰਾਈਸਿਸ ਬਹੁਤ ਜਲਦੀ ਸਪੀਡਾਂ ਵਧ ਰਹੀਆਂ ਨੇ ਮਾਰਕੀਟ ਬਹੁਤ ਜ਼ਿਆਦਾ ਬਿਜ਼ੀ ਹੈ ਜੀ ਤੇ ਉਸ ਕੇਸ ਵਿੱਚ ਤੁਸੀਂ ਡਿਫਰੈਂਸ ਪੇ ਕਰਦੇ ਹੋ ਠੀਕ ਹੈ ਅਗਰ ਤੁਸੀਂ ਡਿਫਰੈਂਸ ਨਹੀਂ ਪੇ ਕਰਨਾ ਚਾਹੁੰਦੇ ਕਈ ਵਾਰ ਸਾਨੂੰ ਹੁੰਦਾ ਕਈ ਵਾਰ ਸੈਂਟੀਮੈਂਟਲ ਵੈਲਿਊ ਹੋ ਜਾਂਦੀ ਹੈ ਨਹੀਂ ਜੀ ਵੈਲਿਊ ਘਟ ਗਈ ਅਸੀਂ ਪ੍ਰਾਈਸ ਘਟਾਉਣਾ ਹੀ ਘਟਾਉਣਾ ਜੀ ਉਸ ਕੇਸ ਦੇ ਵਿੱਚ ਕੀ ਹੁੰਦਾ ਹੈ ਕਿ ਉਹ ਨਹੀਂ ਪੋਸੀਬਲ ਹੋਇਆ ਤੇ ਫੋਰਥ ਆਪਸ਼ਨ ਹੁੰਦੀ ਹੈ ਕਿ ਤੁਸੀਂ ਐਸ ਪਰ ਦੇ ਕੰਟਰੈਕਟ ਲਿਖਿਆ ਹੁੰਦਾ ਹੈ ਕਿ ਅਗਰ ਤੁਹਾਡਾ ਵੈਲਿਊ ਘਟ ਆਈ ਤੁਸੀਂ ਘਰ ਨਹੀਂ ਲੈਣਾ ਅਗਰ ਪ੍ਰਾਈਸ ਨਹੀਂ ਡ੍ਰੌਪ ਕੀਤਾ ਸੈਲਰ ਨੇ ਯੂ ਕੈਨ ਗੈਟ ਯੂਰ ਡਾਊਨ ਪੇਮੈਂਟ ਬੈਕ ਤੇ ਤੁਹਾਡਾ ਕੰਟਰੈਕਟ ਕੈਨਸਲ ਹੋ ਗਿਆ ਠੀਕ ਹੈ ਇਹ ਚੌਥੀ ਆਪਸ਼ਨ ਹੈ ਜਿਹੜੀ ਚੌਥੀ ਆਪਸ਼ਨ ਅਸੀਂ ਐਡਵਾਈਸ ਨਹੀਂ ਕਰਦੇ ਕਿਉਂਕਿ ਘਰ ਤੁਸੀਂ ਬਹੁਤ ਟਾਈਮ ਲੱਗਦਾ ਘਰ ਲੱਭਣੇ ਚ ਬਹੁਤ ਟਾਈਮ ਲੱਗਦਾ ਆਫਰ ਐਕਸੈਪਟ ਕਰਾਉਣ ਚ ਬਹੁਤ ਟਾਈਮ ਲੱਗਦਾ ਕੰਟਰੈਕਟ ਸਾਈਨ ਕਰਕੇ ਲੋਨ ਅਪਲਾਈ ਕਰਨ ਚ ਉਹ ਸਾਰੇ ਟਾਈਮ ਤੁਸੀਂ ਦੁਬਾਰਾ ਸ਼ੁਰੂ ਕਰੋ ਇਟਸ ਵੈਰੀ ਡਿਫਿਕਲਟ ਤੇ ਮੈਂ ਐਡਵਾਈਸ ਕਰਦਾ ਕਿ ਕਿਸੇ ਵੀ ਸਟੇਜ ਤੇ ਵਰਕਆਊਟ ਕਰਕੇ ਸੈਲਰ ਨਾਲ ਨੈਗੋਸ਼ੀਏਟ ਕਰ ਲਓ ਜਿੱਥੇ ਵੀ ਡੀਲ ਬਣਦੀ ਹੈ ਕਿਉਂਕਿ ਐਕਚੁਅਲੀ ਅੱਜ ਦੇ ਡੇਟ ਦੇ ਵਿੱਚ ਪ੍ਰਾਈਸ ਐਕਚੁਅਲੀ ਘੱਟ ਨਹੀਂ ਹੁੰਦੀ ਜੀ ਅਪਰੇਜ਼ਲ ਵੈਲਿਊ ਘੱਟ ਨਹੀਂ ਹੁੰਦਾ ਰੀਜ਼ਨ ਹੁੰਦਾ ਸੋ ਫਰਦਰ ਅਗਰ ਤੁਹਾਨੂੰ ਕੋਈ ਤੁਹਾਡੇ ਘਰ ਕੇਸ ਪ੍ਰੋਬਲਮ ਚੱਲ ਰਹੀ ਹੈ ਕੋਈ ਟੈਕਨੀਕਲ ਐਡਵਾਈਸ ਚਾਹੀਦੀ ਹੈ ਯੂ ਕੈਨ ਕਾਲ ਅਸ ਐਨੀ ਟਾਈਮ ਹੋਰ ਵੀ ਸਵਾਲ ਆਏ ਹੋਏ ਨੇ ਵੀ ਆਰ ਬਾਇੰਗ 4-ਫੈਮਿਲੀ ਹਾਊਸ ਇਨ ਬਰੁਕਲਿਨ ਕੈਨ ਵੀ ਗੈਟ ਦ ਲੋਨ ਵਿਦ 5% ਡਾਊਨ ਪੇਮੈਂਟ ਹਾਂਜੀ ਵੈਰੀ ਗੁੱਡ ਹੁਣ ਇਹ ਕੁਐਸਚਨ ਜਿਹੜਾ ਅਸੀਂ ਕਵਰ ਕੀਤਾ ਐਫ ਐਚ ਏ ਲੋਨ ਤਾਂ ਅਗਰ 4 ਫੈਮਿਲੀ ਲੈਣਾ ਚਾਹੁੰਦੇ ਹੋ ਬਰੁਕਲਿਨ ਚ ਮੋਸਟ ਅਗਲੀ $1 million ਤੋਂ ਉੱਤੇ ਹੀ ਹੋਏਗਾ ਸੋ ਕੈਨ ਯੂ ਬਾਈ ਵਿਦ 5% ਡਾਊਨ ਐਬਸੋਲੂਟਲੀ ਉਹ ਤੁਹਾਡਾ ਐਫ ਐਚ ਏ ਪ੍ਰੋਗਰਾਮ ਦੇ ਵਿੱਚ ਲੋਨ ਹੋਏਗਾ ਐਂਡ ਇਟਸ ਵਿਚ ਆਈ ਮੈਂਸ਼ਨ ਕਿ ਇਟਸ ਅ ਵੈਰੀ ਗ੍ਰੇਟ ਪ੍ਰੋਗਰਾਮ ਕਿ ਇੰਨੀ ਵੱਡੀ ਪ੍ਰਾਪਰਟੀ ਤੁਹਾਨੂੰ 5% ਡਾਊਨ ਤੇ ਮਿਲ ਜਾਵੇ So it's a good program. Call us. Yes, you can get the loan, FHA loan with 5% down. Harman Singh ji, can you also find our viewers a short sale houses or a foreclosure houses? Dekho, assi ek time te aaj to 7-8 saal pehle short sale te foreclosure hundiyan si. Aaj kal short sale foreclosure almost khatam ho gayi hai. Ji. Te aaj kal jehdi reh gayi hai ne product idhar udhar kadi milndiyan ne. Te kai most of the time oh acche area ch kai var nahi hundiyan te tuhanu area suit nahi karda. Right. Agar tusi apna area set kita hoya ki main 100 ch kar lena hai. ਤੇ ਉਸ ਤੇ ਸ਼ਾਰਟ ਸੇਲ ਦੇ ਫੋਰਕਲੋਜ਼ਰ ਲੱਭਣੀ ਇਸ ਕੋਡ ਬੀ ਵੈਰੀ ਡਿਫਿਕਲਟ ਕੀ ਹੁੰਦਾ ਕਿ ਕੋਰਟ 'ਚ ਆਕਸ਼ਨ ਹੁੰਦੀਆਂ ਨੇ ਮਗਰ ਅੱਜ ਕੱਲ੍ਹ ਕੋਰਟਾਂ ਵੈਸੇ ਬੰਦ ਹੋਈਆਂ ਹੋਈਆਂ ਨੇ ਤੇ ਆਕਸ਼ਨ ਵੀ ਰੁਕੀਆਂ ਹੋਈਆਂ ਨੇ ਤੇ ਫੋਰਕਲੋਜ਼ਰ ਦੇ ਚਾਂਸਿਸ ਘੱਟ ਨੇ ਆਕਸ਼ਨ .com ਇੱਕ ਵੈਬਸਾਈਟ ਹੈ ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ ਉੱਥੇ ਤੁਹਾਨੂੰ ਬਿਡਿੰਗ ਕਰਨੀ ਪੈਂਦੀ ਹੈ ਮਗਰ ਅੱਜ ਕੱਲ੍ਹ ਓਵਰ ਬਿਡਿੰਗ ਹੋ ਰਹੀ ਹੈ ਘਰਾਂ ਦੀ ਅੱਛਾ ਸੋ ਰਾਈਟ ਨਾਓ ਕਰੰਟ ਇਨਵਾਇਰਨਮੈਂਟ ਦੇ ਵਿੱਚ ਸ਼ਾਰਟ ਸੇਲ ਦਾ ਫੋਰਕਲੋਜ਼ਰ ਲੱਭਣਾ ਇਟਸ ਵੈਰੀ ਡਿਫਿਕਲਟ ਕੋਈ 3-4 ਜੌਬ ਕਰ ਰਹੇ ਤੇ ਆਪਣੀ ਉਹ ਇਨਕਮ ਦਿਖਾ ਸਕਦਾ ਫੋਰ ਪੀ ਅਪਰੂਵਲ ਔਰ ਫੋਰ ਲੋਨ ਕਰਾ ਸਕਦੇ ਗੈਸ ਮਗਰ ਉਹਦਾ ਹੁੰਦਾ ਕਿ ਵੀ ਕੇਸ ਬਾਏ ਕੇਸ ਹੁੰਦਾ ਵੇ ਜੀ ਕਿ 3 ਜਿਹੜੀਆਂ ਜਾਬਾਂ 3-4 ਜਾਬਾਂ ਕਰ ਰਹੇ ਹੋ ਕਿ ਉਹ ਕੀ ਕਿਵੇਂ ਕਿ 2 ਸਾਲ ਤੋਂ ਕਰ ਰਹੇ ਹੋ ਜਾਂ ਇੱਕ ਜਾਬ 2 ਸਾਲ ਦੀ ਸੀ ਤੇ ਬਾਕੀ 2 ਜਾਬਾਂ ਹੋਣੇ ਸ਼ੁਰੂ ਹੋਈਆਂ ਨੇ ਠੀਕ ਹੈ ਦੈਨ ਪ੍ਰੋਬਲਮ ਅਗਰ 3-4 ਜਾਬਾਂ ਕਰ ਰਹੇ ਹੋ ਤੇ ਆਲ ਦਾ ਜਾਬਸ ਹੈਜ਼ ਟੂ ਬੀ 2 ਈਅਰਸ ਓਲਡ ਜਾਂ ਤੁਹਾਡੀ ਇੱਕ ਮੇਨ ਜਾਬ ਜਿਹੜੀ ਘੱਟੋ ਘੱਟ 2 ਸਾਲ ਪੁਰਾਣੀ ਹੈ ਤੇ ਬਾਕੀ ਜਾਬਾਂ 1-1 ਸਾਲ ਦੀਆਂ ਹੈਗੀਆਂ ਨੇ ਉਹ ਕੇਸ ਬਾਏ ਕੇਸ ਹੁੰਦਾ ਵੇ ਠੀਕ ਹੈ ਤੇ ਅਗਰ ਤੁਸੀਂ ਇੱਕੋ ਕਈ ਵਾਰ ਸਾਨੂੰ ਹੁੰਦਾ ਹੈ ਕਿ ਇੱਕੋ ਬਾਸ ਦੀਆਂ 4 ਕੰਪਨੀਆਂ ਨੇ ਅਸੀਂ ਰੀਸੈਂਟਲੀ ਲੋਨ ਕੀਤਾ ਉਹ 5 ਸਟੋਰਾਂ ਨੂੰ ਕਵਰ ਕਰਦੇ ਨੇ ਉਹਨਾਂ ਨੂੰ 5 ਸਟੋਰਾਂ ਤੋਂ ਪੇਰੋਲ ਮਿਲਦਾ ਵੇ ਮਗਰ ਓਨਰ ਇੱਕੋ ਹੀ ਹੈ ਤੇ ਉਸ ਨੂੰ ਅਸੀਂ 1 ਜਾਬ ਕੰਸਿਡਰ ਕਰਦੇ ਹਾਂ ਨਾ ਕਿ 5 ਜਾਬ ਠੀਕ ਹੈ ਕੰਪਨੀ ਤਾਂ 5 ਨੇ ਮਗਰ 5ਾਂ ਦਾ ਮਾਲਕ ਇੱਕੋ ਹੀ ਹੈ ਬਾਸ ਇੱਕੋ ਹੀ ਹੈ ਜੀ ਤੇ ਅਸੀਂ ਉਹਨੂੰ 1 ਕੰਸਿਡਰ ਕਰਕੇ ਲੋਨ ਕੀਤਾ ਜੀ ਤੇ ਇਹ ਡਿਪੈਂਡ ਕਰਦਾ ਕਿ ਤੁਸੀਂ ਕਿਸ ਤਰ੍ਹਾਂ ਦੇ 3-4 ਜਾਬਾਂ ਕਰ ਰਹੇ ਹੋ ਯੂ ਹੈਵ ਟੂ ਕਾਲ ਅਸ ਕਿ ਅਸੀਂ ਉਹਨੂੰ ਐਨਾਲਾਈਜ਼ ਕਰਕੇ ਤੁਹਾਡਾ ਗਾਈਡ ਕਰ ਸਕਦੇ ਹਾਂ ਹਰਮਨ ਜੀ ਕਈ ਸਾਰੇ ਭਰਾਵਾਂ ਨੇ ਅਸਾਈਲਮ ਲਿੱਤੀ ਹੋਈ ਹੈ ਔਰ ਉਹਦੇ ਥਰੂ ਉਹ ਵਰਕ ਪਰਮਿਟ ਜਿਹੜਾ ਹੈਗਾ ਉਹਨਾਂ ਨੂੰ ਮਿਲਿਆ ਹੋਇਆ ਕੀ ਉਹਨਾਂ ਦਾ ਲੋਨ ਹੋ ਸਕਦਾ ਹਾਂਜੀ ਅਸਾਈਲਮ ਲੋਨ ਅਸੀਂ ਕਾਫੀ ਕਰਦੇ ਹੈਗੇ ਆ ਅਸਾਈਲਮ ਦਾ ਹੈ ਕਿ ਭਈ ਪਹਿਲੇ ਅੱਜ ਤੋਂ ਸਾਲ 2 ਸਾਲ ਪਹਿਲੇ ਦਿੱਕਤ ਆਉਂਦੀ ਸੀ ਵੱਡੇ ਬੈਂਕ ਹਜੇ ਵੀ ਅਸਾਈਲਮ ਦੇ ਕੇਸ ਨਹੀਂ ਕਰਦੇ ਮਗਰ ਸਾਡੇ ਕੋਲ ਅਸੀਂ ਕਾਫੀ ਬੈਂਕ ਹੈਗੇ ਨੇ ਜਿਹੜੇ ਅਸਾਈਲਮ ਦੇ ਕੇਸਿਸ ਐਕਸੈਪਟ ਕਰਦੇ ਨੇ ਇੱਕੋ ਹੁੰਦਾ ਕਿ ਅਸਾਈਲਮ ਦੇ ਕੇਸ ਦੇ ਵਿੱਚ ਕਿ ਤੁਹਾਡਾ ਜਿਹੜਾ ਅਸਾਈਲਮ ਦਾ ਕਾਰਡ ਜਿਹੜਾ ਹੈਗਾ ਵਰਕ ਆਥੋਰਾਈਜੇਸ਼ਨ ਜਿਹੜੀ ਹੈ ਉਹ ਵੈਲਿਡ ਹੋਣੀ ਚਾਹੀਦੀ ਹੈ ਅਗਰ ਉਹ ਐਕਸਪਾਇਰ ਹੋ ਗਈ ਹੈ ਰਿਨਿਊਅਲ ਦੀ ਵੇਟ ਕਰ ਰਹੇ ਹੋ ਉੱਥੇ ਕਈ ਵਾਰ ਥੋੜਾ ਟੈਕਨੀਕਲ ਪ੍ਰੋਬਲਮ ਆਉਂਦੀ ਹੈ ਕਿ ਬੈਂਕ ਥੋੜੇ ਘਬਰਾ ਜਾਂਦੇ ਨੇ ਕਿ ਪਤਾ ਨਹੀਂ ਰਿਨਿਊ ਹੋ ਕੇ ਆਏਗਾ ਜਾਂ ਨਹੀਂ ਹੋਏਗਾ ਜੀ ਅਗਰ ਆਲਰੇਡੀ ਵੈਲਿਡ ਹੈ ਯੈਸ ਅਸੀਂ ਕਰੰਟਲੀ ਵੀ ਸਾਡਾ ਆਫਿਸ ਲੋਨ ਚੱਲਦੇ ਪਏ ਨੇ ਪੋਲੀਟੀਕਲ ਅਸਾਈਲਮ ਵਾਲੇ ਤੁਸੀਂ ਲੈ ਕਰ ਲੈ ਸਕਦੇ ਹੋ ਬਿਲਕੁਲ ਲੈ ਸਕਦੇ ਹੋ ਕੋਈ ਅਗਰ ਤੁਹਾਨੂੰ ਫਰਦਰ ਹੈਲਪ ਵੀ ਚਾਹੀਦੀ ਹੋਏਗੀ ਬਸ ਇੱਕ ਕੰਸਰਨ ਹੈ ਕਿ ਬਈ ਅਗਰ ਤੁਹਾਡਾ ਕੇਸ ਅਗਰ ਲੈਟਸ ਸੇ ਪੈਂਡਿੰਗ ਹੈ ਅਜੇ ਅਪਰੂਵ ਨਹੀਂ ਹੋਇਆ ਤੇ ਤੁਹਾਨੂੰ ਤੁਸੀਂ ਇਹ ਤੁਹਾਡਾ ਕਾਰਡ ਨਹੀਂ ਆਇਆ ਵਰਕ ਆਥੋਰਾਈਜੇਸ਼ਨ ਜਾਂ ਐਕਸਪਾਇਰ ਹੋ ਗਿਆ ਉਹ ਪ੍ਰੋਬਲਮ ਹੈ ਉਹਦੇ ਵਾਸਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ
ਉਹਦੇ 'ਚ ਡਿਪੈਂਡ ਕਰਦਾ ਅਗਰ ਕੇਸ ਅਪਰੂਵ ਹੋਇਆ ਵਰਕ ਪਰਮਿਟ ਨਹੀਂ ਆਇਆ ਸੋਸ਼ਲ ਸਿਕਿਉਰਿਟੀ ਕਾਰਡ ਅਗਰ ਨਹੀਂ ਮਿਲਿਆ ਤੁਸੀਂ ਘਰ ਨਹੀਂ ਲੈ ਸਕਦੇ ਕਿਉਂਕਿ ਤੁਹਾਨੂੰ ਸੋਸ਼ਲ ਸਿਕਿਉਰਿਟੀ ਕਾਰਡ ਮਸਟ ਚਾਹੀਦਾ ਹੈ ਠੀਕ ਹੈ ਔਰ ਉਹ ਤਾਂ ਹੀ ਮਿਲਦਾ ਜੋ ਤੁਹਾਡੀ ਵਰਕ ਆਥੋਰਾਈਜੇਸ਼ਨ ਅਪਰੂਵ ਹੁੰਦੀ ਹੈ ਠੀਕ ਹੈ ਅਗਰ ਕੇਸ ਅਪਰੂਵ ਹੋ ਗਿਆ ਦੈਨ ਤੁਹਾਨੂੰ ਵੇਟ ਕਰਨਾ ਪਏਗਾ ਅਗਰ ਕਈ ਵਾਰ ਹੁੰਦਾ ਕਿ ਅਸਾਈਲਮ ਤੋਂ ਜਾਂ ਕੋਈ ਮੈਰਿਜ ਦੇ ਤੋਂ ਤੁਹਾਡਾ ਕੇਸ ਗ੍ਰੀਨ ਕਾਰਡ ਅਪਰੂਵ ਹੋ ਗਿਆ ਪਹਿਲੇ ਵਰਕ ਆਥੋਰਾਈਜੇਸ਼ਨ ਸੀ ਬਾਅਦ 'ਚ ਤੁਹਾਨੂੰ ਗ੍ਰੀਨ ਕਾਰਡ ਅਪਰੂਵ ਹੋ ਗਿਆ ਤੁਹਾਡੇ ਕੋਲ ਲੈਟਰ ਆ ਗਿਆ ਗ੍ਰੀਨ ਕਾਰਡ ਦਾ ਤੁਹਾਡੇ ਕੋਲ ਵਰਕ ਆਥੋਰਾਈਜੇਸ਼ਨ ਹੈਗੀ ਹੈ ਵੈਲਿਡ ਹੈ ਉਸ ਕੇਸ ਅਸੀਂ ਲੋਨ ਕਰ ਸਕਦੇ ਹਾਂ ਬੇਸਡ ਆਨ ਕਿ ਤੁਹਾਡੇ ਕੋਲ ਆਲਰੇਡੀ ਵਰਕ ਆਥੋਰਾਈਜੇਸ਼ਨ ਹੈ ਵੇ ਅਗਰ ਕੇਸ ਅਪਰੂਵ ਹੋਇਆ ਅਸਾਈਲਮ ਦਾ ਜਾਂ ਕੋਈ ਵੀ ਕੇਸ ਅਪਰੂਵ ਹੋਇਆ ਅਜੇ ਸੋਸ਼ਲ ਸਿਕਿਉਰਿਟੀ ਕਾਰਡ ਨਹੀਂ ਮਿਲਿਆ ਦੈਟ ਇਜ਼ ਅ ਪ੍ਰੋਬਲਮ ਉਹਦੇ ਵਾਸਤੇ ਤੁਹਾਨੂੰ ਵੇਟ ਕਰਨੀ ਪਈ 5164417000 ਨੰਬਰ ਹੈ 7184417000 ਨੰਬਰ ਹੈ ਜੇਕਰ ਤੁਸੀਂ ਹਜੇ ਤੱਕ ਹਰਮਨ ਸਿੰਘ ਜੀ ਨੂੰ ਨਹੀਂ ਮਿਲੇ ਜਾਂ ਕਾਲ ਨਹੀਂ ਕੀਤੀ ਤਾਂ ਆਪਣੇ ਘਰ ਦੀਆਂ ਚਾਬੀ ਪ੍ਰੀ ਅਪਰੂਵਲ ਜਾਂ ਫਿਰ ਲੋਨ ਹੁਣੇ ਹੀ ਕਰਾਓ ਔਰ ਜਿਹੜਾ ਨਵਾਂ ਘਰ ਹੈ 2021 ਦੇ ਵਿੱਚ ਬਣਾਓ ਔਰ ਸਾਨੂੰ ਵੀ ਬੁਲਾਓ ਅਤੇ ਮਿਠਾਈ ਵੀ ਖਵਾਓ ਅਤੇ ਨਾਲੇ ਘਰਦਿਆਂ ਨੂੰ ਵੀ ਤੁਸੀਂ ਹਸਾਓ ਅਤੇ ਉਹਨਾਂ ਨੂੰ ਵੀ ਕਹੋ ਆਓ ਰਹੀਏ ਇਸ ਘਰ ਦੇ ਵਿੱਚ ਰਲ ਮਿਲ ਕੇ ਕਿਉਂਕਿ ਇਹ ਜਿਹੜਾ ਘਰ ਹੈ ਸਾਨੂੰ ਮਿਲਿਆ ਓਮਨੀ ਮੋਰਗੇਜ ਕਰਕੇ ਫਿਲਹਾਲ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਨੈਕਸਟ ਵੀਕ ਆਵਾਂਗੇ ਔਰ ਨੈਕਸਟ ਵੀਕ ਜਿਹੜਾ ਹੈਗਾ ਅਸੀਂ ਸਰਗਰਮੀਆਂ ਲੈ ਕੇ ਆਵਾਂਗੇ ਰੀਅਲ ਇਸਟੇਟ ਅਤੇ ਮੋਰਗੇਜ ਜਗਤ ਦੇ ਵਿੱਚ ਹਰਮਨ ਸਿੰਘ ਜੀ ਥੈਂਕ ਯੂ ਬਹੁਤ ਬਹੁਤ ਤੁਸੀਂ ਬਹੁਤ ਸਾਰੀਆਂ ਗੱਲਾਂ ਦਾ ਜਿਹੜਾ ਹੈਗਾ ਸਵਾਲਾਂ ਦਾ ਜਵਾਬ ਵੀ ਦਿੱਤਾ ਟਿਲ ਦਾ ਟਾਈਮ ਖੁਸ਼ ਰਹੋ ਆਪਣੇ ਆਪ ਨੂੰ ਖੁਸ਼ ਰੱਖੋ ਆਪਣੇ ਮਾਪਿਓ ਨੂੰ ਖੁਸ਼ ਰੱਖੋ ਔਰ ਹਾਂ ਇਸ ਸਾਲ ਜ਼ਰੂਰ ਆਪਣੀ ਵਾਈਫ ਨੂੰ ਘਰ ਦਵਾਓ ਯਾਰ ਧੰਨਵਾਦ ਸਤਿ ਸ਼੍ਰੀ ਅਕਾਲ